ਸੁਣੀਆਂ ਹੀ ਪੜ੍ਹਦੀ ਹੈ ਪਰ ਗੁਰਬਾਣੀ ਤੋਂ ਲਾਹਾ ਲੈਣ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਗੁਰੂ ਦੇ ਦਰਬਾਰ ਦੇ ਵਿੱਚ ਲੱਖਾਂ ਹੀ ਸੰਗਤਾਂ ਆਉਂਦੀਆਂ ਨੇ ਪਰ ਕੋਟਣ ਮੇਂ ਕਉ ਨਰਾਇਣ ਜੈ ਚੇ, ਕਹਿੰਦੇ ਕਰੋੜਾਂ ਦੇ ਵਿੱਚੋਂ ਨਿਕਲਦਾ ਮਹਾਰਾਜ, ਕਹਿੰਦੇ ਫਿਰ ਕਿਹਨੂੰ ਪਾਣੀ ਪਿਲਾਉਣਾ। ਤਾਂ ਭਾਈ ਕਨ੍ਹਈਆ ਕਹਿੰਦਾ ਮਹਾਰਾਜ ਜੀ ਦੇ ਮੁੱਖ ਦੇ ਵਿੱਚ ਪਾਣੀ ਪਾਉਣਾ ਨਾ ਮੈਂ, ਉਹ ਪਾਣੀ ਜੀ ਦੇ ਮੁੱਖੜੇ ਦੇ ਵਿੱਚ ਪਾਵਾਂ ਤੇਰਾ ਹੀ ਸਰੂਪ ਦਿਸਦਾ, ਜਿਹਦੇ ਮੁੱਖੜੇ ਦੇ ਵਿੱਚ ਪਾਵਾਂ ਤੇਰਾ ਹੀ ਸਰੂਪ ਦਿਸਦਾ। ਤੇਰਾ ਹੀ ਸਰੂਪ ਦਿਸਦਾ, ਜਿਹਦੇ ਮੁੱਖੜੇ ਦੇ ਵਿੱਚ ਪਾਵਾਂ ਤੇਰਾ ਹੀ ਸਰੂਪ ਦਿਸਦਾ। ਪਾਣੀ ਜੀ ਦੇ ਮੁੱਖੜੇ ਦੇ ਵਿੱਚ ਪਾਵਾਂ ਤੇਰਾ ਹੀ ਸਰੂਪ ਦਿਸਦਾ, ਜੀ ਦੇ ਮੁੱਖੜੇ ਦੇ ਵਿੱਚ ਪਾਵਾਂ ਤੇਰਾ ਹੀ ਸਰੂਪ ਦਿਸਦਾ। ਦਾਨਾ ਵੀ ਨਾ ਮੈਂ ਮਸਲੀ, ਜਹ ਜਹ ਦੇਖਾਂ ਤਹਿ ਤੈ ਤੂੰ ਹੈ,